मैं घर बैठा सी तां मेरे दोस्त ने आके दस्या कि उत्थे गुटका साहब की बेअदबी होई पई है। मैं घर तो आया तो मैं देखिया, पहला मैं मोबाइल च फोटो की, मैं उदों बाद पार्टी सिंह ना कॉन्टैक्ट किया, पुलिस प्रशासन को बेनती की, मौके पर पुलिस आई तो सो उन्होंने 24 घंटे च बंदे गिरफ़्तार किए। उन्हां दी जिहड़ी जिलत सी उह अड कीती पई सी, अंग अड कीते पए सी, जाके मैं कट्ठे किए, उदों बाद घरे ले जा के चंगे कपड़े साफ च सुखासन किया। तेरे माता पिता ने नहीं कहा भी तू रहन दे, क्यों जाना तू, क्यों इस चक्कर दे विच पैना? नहीं सर, मैनू नहीं डर लग्या, क्यों मैं पाठ करदा, गुरसिख हैगे ऐ, अपना फर्ज बनता जी। जी आंढ गुआंढ भी गए सी, आ जिन्हां दे कारण मुरे बेअदबी हुई उन्होंने भी कहा सी भी कैमरे चेक करवाओ, उन्होंने कोई की जवाब की मिले उन्होंने? वो कहिंदे भी तुसीं छोटी गल तो इशू बना लिया, एडी गल नहीं गी। इन्हां बच्चों की सोच तो उन्होंने लोगों की सोच जिन्हों को इन्होंने इस गल का जिक्र किया, इन्ह बच्चों ने सोचा कि यह बेअदबी है, घर अपने ले जाके सुख आसन करवाए उन्होंने अंगा दे, तो दूजे पास जिन्हों लोगों ने गलबात की जाती है तो वह कहते क्यों इसका छोटे तुम इशू बना? फुटेज के मुताबिक 7 कवे की घटना है, 10 मिनट घट 7 की हैगी है, 3 घंटे का समा बीतिया, देखिया हो सकता किसी ने कि हो सकता भी किसी ने हम जाने ना पता लगा, हो सकता किसी को पता भी लगा हो जान बुझ के तुर गया ना सीरीयस लिया इस गल में, पर उही तो गल ता ही तो इस गल से तो बच्चों का साढ़े नगर ने साड़िया पंचायतों ने सम्मान किया भी एक छोटा बच्चा 14-15 साल का 12-13 साल के बच्चे है जिन्होंने बड़ा सीरीयस लैके गुरबाणी का जोड़ा अदब सत्कार किया है, बंदे फड़ लेने मेन बंदे फड़ लेने सही बंदे फड़ लेने वो सारा सामने आ गया, पर अगली जी कार्रवाई हैगी है वो प्रशासन फिर दोबारा असं नगर वालों सारे वालों नहीं सारे लोगों वालों सारी संगत वालों सिख संगत वालों कहने कि सानू जो मास्टर माइंड है जो प्लान हैगा सारा वो साडा सामने आना चाहिए। तो ये एजेंसी खोली जा रही है जिथे कितने डेरा बनाता, जिथे कितने चर्च बनाती लई दो मरले जगह, चर्च बनाती लई दो मरले जगह, मंदिर बनाता, ये सब एजेंसियां कर रही, एजेंसियां के एक डेरे बन रहे हैं। पिछले दिनों की गल करिए फरीदकोट का कस्बा गोलेवाला, तो गोलेवाले गुटका साहब की बेअदबी हुई सी, तो उस बेअदबी तो बाद पूरे पिंड वासी पूरे इलाका वासी जिहड़े इकट्ठे हुए आ जदों बेअदबी हुंदी है तो उस तो बाद पुलिस की कारगुजारी बड़ी सहाई सिद्ध हुंदी है, 24 घंटियां दे विच जिहड़े वो गुटका साहब की बेअदबी करन वाले दोनों आरोपियों पुलिस ने गिरफ़्तार कर लिया सीगा, तो उन्होंने जो गड्डी वरती गई सी उन्हें भी बरामद जिहड़ा किया गया सीगा। ਤਾਂ ਉਸ ਤੋਂ ਬਾਅਦ ਦੀ ਗੱਲ ਕਰੀਏ ਤਾਂ ਪੂਰੇ ਇਲਾਕੇ ਦੇ ਵਿੱਚ ਲੋਕਾਂ ਦੇ ਮਨਾਂ ਨੂੰ ਭਾਵਨਾਵਾਂ ਨੂੰ ਠੇਸ ਜ਼ਰੂਰ ਪਹੁੰਚੀ ਸੀ, ਅਤੇ ਅੱਜ ਪਿੰਡ ਵਾਸੀਆਂ ਨੇ ਪੂਰੇ ਸਹਿਯੋਗ ਦੇ ਨਾਲ ਇੱਕ ਪਛਤਾਪ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠ ਜਿਹੜੇ ਪ੍ਰਕਾਸ਼ ਕਰਾਏ ਸੀ ਉਹਨਾਂ ਦੇ ਭੋਗ ਪਾਏ ਗਏ ਨੇ, ਅਤੇ ਦੇਖ ਸਕਦੇ ਹੋ ਤੁਸੀਂ ਇਹ ਗੋਲੇਵਾਲੇ ਦੀਆਂ ਤਸਵੀਰਾਂ ਨੇ, ਇਹ ਲੋਕ ਹੈ ਸਭ ਤੋਂ ਪਹਿਲਾਂ ਜਦੋਂ ਬੇਅਦਬੀ ਹੁੰਦੀ ਹੈ ਅੱਗੇ ਆਉਂਦੇ ਆ, ਅੱਗੇ ਹੋ ਕੇ ਆਵਾਜ਼ ਉਠਾਉਂਦੇ ਆ, ਆਵਾਜ਼ ਉਠਾਉਣ ਤੋਂ ਬਾਅਦ ਜਿਹੜਾ ਹੈਗਾ ਇਸ ਬੇਅਦਬੀ ਦਾ ਜਿਹੜੇ ਨਤੀਜੇ 'ਤੇ ਪੁਲਿਸ ਪਹੁੰਚਦੀ ਆ, ਤਾਂ ਆਹ ਜਿਹੜੇ ਦੋ ਨੌਜਵਾਨ ਤੁਸੀਂ ਦੇਖ ਰਹੇ ਹੋ ਇਹ ਦੋ ਨੌਜਵਾਨ ਇਹਨਾਂ ਦਾ ਬੜਾ ਵੱਡਾ ਸਹਿਯੋਗ ਹੈ, ਛੋਟੀ ਉਮਰ ਹੈ, ਤਾਂ ਜਦੋਂ ਗੁਟਕਾ ਸਾਹਿਬ ਦੇ ਅੰਗ ਖਿਲਾਰੇ ਜਾਂਦੇ ਆ ਤਾਂ ਉਹ ਅੰਗਾਂ ਨੂੰ ਸਭ ਤੋਂ ਪਹਿਲਾਂ ਆ ਕੇ ਇਹ ਉੱਥੋਂ ਚੱਕਦੇ ਨੇ ਅਤੇ ਉਸ ਅੰਗਾਂ ਦੀ ਜਿਹੜੀ ਬੇਅਦਬੀ ਹੋਈ ਆਪਣੇ ਘਰਾਂ ਦੇ ਵਿੱਚ ਲਿਜਾ ਕੇ ਉਹਨਾਂ ਦਾ ਸੁੱਖ ਆਸਣ ਕਰਵਾਉਂਦੇ ਨੇ, ਤਾਂ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਅਤੇ ਅੱਜ ਜਿਹੜਾ ਪਿੰਡ ਵਾਲਿਆਂ ਦੀ ਗੱਲ ਕਰ ਲਈਏ, ਜਥੇਬੰਦੀਆਂ ਦੀ ਗੱਲ ਕਰੀਏ, ਤਾਂ ਉਹਨਾਂ ਵੱਲੋਂ ਇਹਨਾਂ ਨੂੰ ਸਨਮਾਨ ਪੱਤਰ ਜਿਹੜੇ ਦੋਵਾਂ ਨੌਜਵਾਨਾਂ ਨੂੰ ਦਿੱਤੇ ਗਏ ਨੇ। ਆਪਾਂ ਪਹਿਲਾਂ ਇਹਨਾਂ ਤੋਂ ਹੀ ਸ਼ੁਰੂਆਤ ਕਰਾਂਗੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਘਟਨਾ ਵਾਪਰ। ਕੀ ਨਾਂ ਹੈ ਬੇਟੇ? ਮੇਰਾ ਨਾਂ ਗੁਰਮੇਲ ਸਿੰਘ ਹੈ। ਮੈਂ ਘਰ ਬੈਠਾ ਸੀ ਤਾਂ ਮੇਰੇ ਦੋਸਤ ਨੇ ਆ ਕੇ ਦੱਸਿਆ ਕਿ ਉੱਥੇ ਗੁਟਕਾ ਸਾਹਿਬ ਦੀ ਬੇਅਦਬੀ ਹੋਈ ਪਈ ਹੈ। ਮੈਂ ਘਰ ਤੋਂ ਆਇਆ ਅਤੇ ਮੈਂ ਦੇਖਿਆ, ਪਹਿਲਾਂ ਮੈਂ ਮੋਬਾਈਲ 'ਚ ਫੋਟੋ ਕੀਤੀ, ਮੈਂ ਉਦੋਂ ਬਾਅਦ ਪਾਰਟੀ ਸਿੰਘ ਨਾਲ ਕੰਟੈਕਟ ਕੀਤਾ ਅਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਮੌਕੇ 'ਤੇ ਪੁਲਿਸ ਆਈ ਅਤੇ ਸੋ ਉਹਨਾਂ ਨੇ 24 ਘੰਟਿਆਂ 'ਚ ਬੰਦੇ ਗ੍ਰਿਫਤਾਰ ਕੀਤੇ। ਜਿਹੜੀ ਉੱਥੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਸੀ ਜਦੋਂ ਉੱਥੇ ਤੁਸੀਂ ਪਹੁੰਚੇ ਹੈ, ਉੱਥੇ ਹੋਰ ਕੌਣ ਸੀਗੀ ਜਿਹੜੇ ਬੇਅਦਬੀ ਕੀਤੇ ਸੀ, ਅੰਗ ਸੀ ਉਹ ਕਿਸ ਤਰੀਕੇ ਦੇ ਨਾਲ ਖਿਲਾਰੇ ਸੀ ਉੱਥੇ? ਸੋ ਉਹਨਾਂ ਦੀ ਜਿਹੜੀ ਜਿਲਤ ਸੀ ਉਹ ਅੱਡ ਕੀਤੀ ਪਈ ਸੀ, ਅੰਗ ਅੱਡ ਕੀਤੇ ਪਏ ਸੀ, ਜਾ ਕੇ ਮੈਂ ਇਕੱਠੇ ਕੀਤੇ, ਉਦੋਂ ਬਾਅਦ ਘਰ ਲਿਜਾ ਕੇ ਚੰਗੇ ਕੱਪੜੇ ਸਾਫ਼ 'ਚ ਸੁਖਾਸਨ ਕੀਤਾ, ਉਦੋਂ ਬਾਅਦ ਪੁਲਿਸ ਪ੍ਰਸ਼ਾਸਨ ਆਈ, ਉਹਨਾਂ ਨੇ ਕੈਮਰਾ ਚੈੱਕ ਕੀਤੇ ਅਤੇ 24 ਘੰਟੇ ਦੇ ਅੰਦਰ ਅੰਦਰ ਬੰਦੇ ਗ੍ਰਿਫਤਾਰ ਕੀਤੇ। ਤੁਹਾਨੂੰ ਉਦੋਂ ਡਰ ਨਹੀਂ ਲੱਗਿਆਗਾ ਜਾਂ ਤੁਹਾਡੇ ਤੇਰੇ ਮਾਤਾ ਪਿਤਾ ਨੇ ਨਹੀਂ ਕਿਹਾ ਵੀ ਤੂੰ ਰਹਿਣ ਦੇ ਕਿਉਂ ਜਾਂਦਾ, ਤੂੰ ਕਿਉਂ ਇਸ ਚੱਕਰ ਦੇ ਵਿੱਚ ਪੈਂਦਾ? ਨਹੀਂ ਸਰ, ਮੈਨੂੰ ਨਹੀਂ ਡਰ ਲੱਗਿਆ, ਕਿਉਂ ਮੈਂ ਪਾਠ ਕਰਦਾ, ਗੁਰਸਿੱਖ ਹੈਗੇ ਐਂ,
अपना फर्ज बनता जी। साथ कितना मिला पिंड वासियों का, आम लोगों का, कितने फोन वगैरह आए भी तू बहुत वधिया काम किया? पिंड वासियों का बहुत साथ मिला जी, अपने बाबा जी इन्हां वालों भी बहुत साथ मिला जी। बेटे तेरा किन्ना है? दलजीत सिंह जी। दलजीत तुहानू पता लग्या सारी गल दा? हाँ जी, ओ मैं दुकान तो आ रहा सी उत्थे गुटका साहिब दे अंग खिलारे। किन्ने बजे दा टाइम? किन्ने बजे टाइम? 10:10 दा टाइम सी। 10 दा टाइम हो गया जी उदों ते सवेर दा। हाँ सवेर दा ही 10 बजे दा टाइम सी। मैं दुकान तो आ रहा सी ते मैनू पता लग्या ते मैं आके इहनू दस भी इहनू दसता जी भी उसे गुटका साहिब दे अंग खिलारे पए जी। तो फिर असी दोवें उत्थे जावड़े इन्हें गुटका साहिब दे अंग कट्ठे कीते ते घर आ गए। फिर असी तो उदू बाद चो इन्हां ने भी पिंड वासियों नूं दस्या सिंघां नाल भी गल की ते फिर वह पिंड वासियों ने। तुहानू पता किवें लगा जो तुसीं उत्थों दी लंघे सी? क्योंकि जो आपां कितें लंघदे आपां नूं हुंदा वी चलो कागज पए है, तुहानू किवें पता लगा कि सामने जिहड़े पूरे गली दे विच खिलारे पए सी किवें पता लगा? सामने पए सी सड़क ते ही ते मैं पाठ पढ़िया ते मैनूं पता लगा जी मैं आ गए इहनूं दसता। ਤਬਿੰਦਰ ਸਿੰਘ ਗੋਲੇਵਾਲਾ ਸਾਡੇ ਨਾਲ ਹੈ ਕਿਉਂਕਿ ਇਹਨਾਂ ਨੇ ਵੀ ਬਹੁਤ ਵੱਡੀ ਜਿਹੜੀ ਇਸ ਦੇ ਵਿੱਚ ਸਹਿਯੋਗ ਹੈ ਆਵਾਜ਼ ਉਠਾਈ ਹੈ। ਬਿੰਦਰ ਜੀ ਜਿਵੇਂ ਹੁਣ ਇਹਨਾਂ ਨੇ ਕਿਹਾ ਕਿ 10 ਵਜੇ ਦਾ ਟਾਈਮ ਸੀਗਾ, 10 ਵਜੇ ਇਸ ਬੱਚੇ ਨੇ ਜਾ ਕੇ ਉੱਥੋਂ ਆਂਗੇ ਨੂੰ ਪਤਾ ਲੱਗਦਾ ਇਹਦੇ ਨਾਲ ਗੱਲਬਾਤ ਹੁੰਦੀ ਹੈ ਉਠਾਏ ਜਾਂਦੇ ਆ, 10 ਵਜੇ ਤੋਂ ਪਹਿਲਾਂ ਹੋਰ ਉੱਥੇ ਲੋਕ ਕੋਈ ਉੱਥੇ ਪਹੁੰਚੇ ਨਹੀਂ, ਲੰਘਿਆ ਹੀ ਨਹੀਂ ਕੋਈ, ਜਾਂ ਕਿਸੇ ਨੇ ਸੋਚਿਆ ਨਹੀਂ ਗਾ ਵੀ ਜਾਂ ਕੋ ਅਣਗੌਲੇ ਕਰਕੇ ਲੰਘ ਗਏ? ਹੋਰ ਲੰਘੇ ਤਾਂ ਬਹੁਤ ਹੋਣਗੇ ਜੀ। ਜਿਹੜੀ ਘਟਨਾ ਹੈਗੀ ਆ 6:50-7 ਵਜੇ ਦੀ ਘਟਨਾ ਹੈਗੀ ਆ ਚੰਗੀ ਸੁਬਾਹ ਦੀ, ਜਦ ਇਹ ਬੇਅਦਬੀ ਹੋਈ, ਜਦ ਫੁਟੇਜ ਦੇਖੀ ਆ ਨਾ, ਫੁਟੇਜ ਦੇ ਮੁਤਾਬਕ 7:00 ਦੀ ਘਟਨਾ ਹੈ, 10:07 ਦੀ ਹੈਗੀ ਆ, 3 ਘੰਟੇ ਦਾ ਸਮਾਂ ਬੀਤਿਆ। ਦੇਖਿਆ ਹੋ ਸਕਦਾ ਕਿਸੇ ਨੇ ਕਿ ਹੋ ਸਕਦਾ ਵੀ ਕਿਸੇ ਨੂੰ ਅਣਜਾਣੇ 'ਚ ਨਾ ਪਤਾ ਲੱਗ, ਹੋ ਸਕਦਾ ਕਿਸੇ ਨੂੰ ਪਤਾ ਵੀ ਲੱਗਾ ਹੋਵੇ ਜਾਣ ਬੁੱਝ ਕੇ ਕਿ ਤੁਰ ਗਿਆ ਨਾ ਸੀਰੀਅਸ ਲਿਆ ਵੇ ਇਸ ਗੱਲ ਨੂੰ, ਪਰ ਉਹੀ ਤਾਂ ਗੱਲ ਤਾਂ ਹੀ ਤਾਂ ਇਸੇ ਗੱਲ 'ਤੇ ਤਾਂ ਬੱਚਿਆਂ ਦਾ ਸਾਡੇ ਨਗਰ ਨੇ ਸਾਡੀਆਂ ਪੰਚਾਇਤਾਂ ਨੇ ਸਨਮਾਨ ਕੀਤਾ ਵੀ ਇੱਕ ਛੋਟਾ ਬੱਚਾ 14-15 ਸਾਲ ਦਾ 12-13 ਸਾਲ ਦੇ ਬੱਚੇ ਹੈ ਜਿਨ੍ਹਾਂ ਨੇ ਬੜਾ ਸੀਰੀਅਸ ਲੈ ਕੇ ਗੁਰਬਾਣੀ ਦਾ ਜਿਹੜਾ ਅਦਬ ਸਤਿਕਾਰ ਕੀਤਾ ਹੈ ਤਾਂ ਪਿੰਡ 3 ਘੰਟੇ ਵਿੱਚ ਲੋਕ ਤਾਂ ਸ਼ਾਇਦ ਲੰਘੇ ਹੋਣਗੇ, ਕਿਸੇ ਨੇ ਦੇਖਿਆ ਵੀ ਹੋ ਸਕਦਾ ਕਿਉਂਕਿ ਆਪਾਂ ਕਹਿ ਨਹੀਂ ਸਕਦੇ ਦੇਖਿਆ ਹੋ ਸਕਦਾ। ਸੀਸੀਟੀਵੀ ਦੇ ਵਿੱਚ ਨਹੀਂ ਵੇਖਿਆ ਵੀ ਉੱਥੋਂ ਦੇ ਜਿਹੜੇ ਲੋਕ ਲੰਘੇ ਆ ਜਾਂ ਕੋਈ ਸਿਆਣੇ ਬਹਿਣੇ ਲੰਘੇ ਯਾਰ, ਉਹਨਾਂ ਨੇ ਸੋਚਿਆ ਨਹੀਂ। 2-4 ਲੋਕ ਉੱਥੋਂ ਦੇ ਜਿਹੜੇ ਲੰਘੇ ਨੇ ਕੋਲ ਦੀ ਜਿਨ੍ਹਾਂ ਨੇ ਦੇਖਿਆ ਵੀ ਆ, ਹੁਣ ਉਹਨਾਂ ਦਾ ਨਾਂ ਨਹੀਂ ਨਾ ਤਾਂ ਪ੍ਰਸ਼ਾਸਨ ਨੇ ਦੱਸਿਆ ਨਾ ਉਹਦੇ ਬਾਰੇ ਸਾਨੂੰ। ਤੁਹਾਨੂੰ ਖੁਦ ਨੂੰ ਪਛਾਣ ਹੋਈ ਉਹਨਾਂ? ਨਹੀਂ ਸਾਨੂੰ ਨਹੀਂ ਉਹ ਫੋਟੋ 'ਚ ਦਿਖਾਈ ਨਹੀਂ ਹੈ ਪ੍ਰਸ਼ਾਸਨ ਨੇ ਉਹ, ਕਿਉਂਕਿ ਉਹ ਫੋਟੋ ਜੋ ਪ੍ਰਸ਼ਾਸਨ ਨੇ ਸਾਨੂੰ ਦੱਸਿਆ ਵੀ ਉੱਥੇ ਲੋਕ 2-3 ਲੰਘੇ ਜਿਨ੍ਹਾਂ ਨੇ ਦੇਖਿਆ ਹੈ, ਪਰ ਉਹ ਹੁਣ ਕਿ ਇਹ ਨਹੀਂ ਕਹਿ ਸਕਦੇ ਵੀ ਉਹਨਾਂ ਜਿਹੜਾ ਦੇਖ ਕੇ ਜੋ ਕੋਲ ਦੀ ਲੰਘ ਗਏ, ਕਿਸੇ ਨੇ ਗੁਰਬਾਣੀ ਕਰਕੇ ਦੇਖਿਆ ਜਾਂ ਕਾਜ ਕਰਕੇ ਦੇਖਿਆ, ਪਰ ਉਹ ਤਾਂ ਪਰਮਾਤਮਾ ਦੇਖੇ ਉਹਨਾਂ ਨੂੰ ਚਾਹੀ, ਜੇ ਉਹਨਾਂ ਨੇ ਇਸ ਕਰਕੇ ਦੇਖਿਆ ਤਾਂ ਗੁਰਬਾਣੀ ਕਰਕੇ ਦੇਖਿਆ ਤਾਂ ਇੱਕ ਉਹਨਾਂ ਲੋਕਾਂ ਨੂੰ ਉਹਦਾ ਸੀਰੀਅਸ ਲੈਣਾ ਚਾਹੀਦਾ ਜਿੰਨਾ ਛੋਟੇ ਬੱਚਿਆਂ ਨੇ ਜਿਸ ਤਰ੍ਹਾਂ ਇਸ ਤਰ੍ਹਾਂ ਲੈਣਾ ਚਾਹੀਦਾ, ਕਿਉਂਕਿ ਸਾਡੇ ਵਾਸਤੇ ਤਾਂ ਸਾਰਾ ਕੁਝ ਗੁਰਬਾਣੀ, ਅਸੀਂ ਹਾਜ਼ਰ ਨਾਜ਼ਰ ਗੁਰੂ ਗਿਣਦੇ ਇਹਨਾਂ ਨੂੰ, ਚਲੋ ਫਿਰ ਵੀ ਅਸੀਂ ਸਾਰਾ ਨਗਰ ਜਿਸੇ ਕਰਕੇ ਤਾਂ ਬੱਚਿਆਂ ਦਾ ਅੱਜ ਅਸੀਂ ਮਾਨ ਸਨਮਾਨ ਸਮੁੱਚੇ ਨਗਰ ਨੇ ਕੀਤਾ ਹੈਗਾ ਵੀ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਇਹਨਾਂ ਬੱਚਿਆਂ ਨੇ ਐਡਾ ਵੱਡਾ ਕੰਮ ਕੀਤਾ ਸਾਡਾ। ਦੇਖੋ ਇੱਜ਼ਤ ਹੈ, ਇੱਕ ਬਹੁਤ ਵੱਡੀ ਇੱਜ਼ਤ ਹੈ ਨਗਰ ਦੀ ਜਿਹੜੀ ਹੈਗੀ ਆ ਨਾ, ਬੱਚਿਆਂ ਨੇ ਰੱਖੀ ਹੈਗੀ ਆ। ਹਾਂਜੀ, ਪੁਲਿਸ ਦੀ ਗੱਲ ਕਰੀਏ, ਪੁਲਿਸ ਜਦੋਂ ਤੁਸੀਂ ਆਵਾਜ਼ ਉਠਾਉਣੇ ਆ ਮੀਡੀਆ ਰਾਹੀਂ ਅੱਗੇ ਜਾਂਦੀ ਆਵਾਜ਼, ਉਦੋਂ ਬਾਅਦ ਪੁਲਿਸ ਉੱਥੇ ਪਹੁੰਚਦੀ ਆ ਜਾਂ ਜਦੋਂ ਫੋਨ ਕਰਦੇ ਆ ਉਦੋਂ ਮੌਕੇ 'ਤੇ ਪਹੁੰਚ ਜਾਂਦੀ? ਦੇਖੋ ਮੀਡੀਆ, ਇਹ ਤਾਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦ ਕਰੂੰਗਾ। ਦੇਖੋ ਪੁਲਿਸ ਆਉਂਦੀ ਹੈ ਪਰ ਜਦ ਤੁਹਾਡੇ ਕੋਲ ਗੱਲ ਜਾਂਦੀ ਮੀਡੀਆ ਕੋਲ ਜਾਂਦੀ ਹੈ ਤਾਂ ਉਹ ਗੱਲ ਪਿੰਡ ਤੋਂ ਨਿਕਲ ਕੇ ਵਰਡ ਦੇ ਵਿੱਚ ਲੋਕਾਂ ਦੇ ਵਿੱਚ ਸਾਰੇ ਦੁਨੀਆਂ ਦੇ ਵਿੱਚ ਚਲੀ ਜਾਂਦੀ ਹੈਗੀ ਆ, ਤਾਂ ਉਹ ਸਾਰੇ ਲੋਕ ਜੋ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ ਨੇ, ਸਾਰੇ ਦਬਾਅ ਪਾਉਂਦੇ ਨੇ, ਸਾਰਿਆਂ ਦੇ ਫੋਨ ਜਾਂਦੇ ਨੇ, ਤਾਂ ਵੱਡੀ ਗੱਲ ਹੋ ਜਾਂਦੀ ਆ। ਤੁਹਾਡਾ ਮੀਡੀਆ ਜਿਹੜਾ ਹੈਗਾ ਇਹ ਬਹੁਤ ਵੱਡੀ ਗੱਲ ਕਰਦਾ, ਗੱਲ ਕਰਨ ਤੋਂ ਬਾਅਦ ਜਿਹੜਾ ਇਕੱਲਾ ਨਗਰ ਨਹੀਂ ਰਹਿ ਜਾਂਦਾ, ਉਹ ਬਹੁਤ ਸਾਰੀ ਸੰਸਥਾਵਾਂ, ਬਹੁਤ ਸਾਰੇ ਲੋਕ ਜੁੜ ਜਾਂਦੇ ਹਨ, ਜਿਸ ਕਰਕੇ ਬਹੁਤ ਜਲਦੀ ਹੋਇਆ ਹੈਗਾ, ਤਾਂ ਹੀ ਕਰਕੇ ਜਿਹੜਾ ਹੈਗਾ ਅੱਜ ਵੀ ਤੁਹਾਨੂੰ ਬੇਨਤੀ ਕੀਤੀ ਹੈ ਜਿਹੜੇ ਤਾਂ ਜੋ ਲੋਕਾਂ ਨੂੰ ਬੱਚਿਆਂ ਨੂੰ ਉਤਸ਼ਾਹ ਮਿਲ ਸਕੇ, ਤੁਹਾਡੇ ਰਾਹੀਂ ਤੁਹਾਡੇ ਜ਼ਰੀਏ ਤੁਹਾਡੇ ਪ੍ਰੈਸ ਦੇ ਜ਼ਰੀਏ ਉਤਸ਼ਾਹ ਮਿਲੇ, ਹੋਰ ਬੱਚਿਆਂ ਨੂੰ ਵੀ ਸਾਰੇ ਲੋਕਾਂ ਨੂੰ ਉਤਸ਼ਾਹ ਮਿਲੇ ਵੀ ਇਸ ਤਰ੍ਹਾਂ ਦੇ ਚਲੋ ਸਾਡੀ ਭਾਵਨਾ ਹੋਣੀ ਚਾਹੀਦੀ, ਗੁਰਬਾਣੀ ਨਾਲ ਸਾਡਾ ਇੰਨਾ ਪਿਆਰ ਹੋਣਾ ਚਾਹੀਦਾ। ਪੁਲਿਸ ਦੀ ਕਾਰਗੁਜ਼ਾਰੀ ਕਿਸ ਤਰੀਕੇ ਦੀ ਰਹੀ ਹੈ ਸਾਰੀ? ਅੱਜ ਤਾਂ ਜੀ ਅਸੀਂ ਉਸ ਦਿਨ ਦੀ ਕਾਰਗੁਜ਼ਾਰੀ ਕਹੀਏ ਤਾਂ ਅਸੀਂ ਰਾਤ ਨੂੰ ਵੀ ਪ੍ਰਸ਼ਾਸਨ ਦੇ ਕੋਲ ਇਕੱਠੇ ਹੋ ਕੇ ਜਾਣ ਲੱਗੇ ਸੀ ਵੀ ਅਸੀਂ ਐਸਪੀ ਦੇ ਰਾਤ ਨੂੰ ਜਾਣਾ ਚਾਹੀਦਾ ਸਾਨੂੰ, ਪਰ ਉਦੋਂ ਉਹਨਾਂ ਨੇ ਕਿਹਾ ਸੀ ਵੀ ਅਸੀਂ ਫੜ ਲਾਂਗੇ ਸੁਬਾਹ ਤੱਕ, ਉਹਨਾਂ ਨੇ ਇੱਥੋਂ ਤੱਕ ਕਾਰਗੁਜ਼ਾਰੀ ਤਾਂ ਬਹੁਤ ਵਧੀਆ ਵੀ ਉਹਨਾਂ ਨੇ ਬੰਦੇ ਫੜ ਲਏ ਨੇ, ਕਾਰਗੁਜ਼ਾਰੀ ਇੱਥੋਂ ਤੱਕ ਠੀਕ ਹੈ, ਪਰ ਜਿਹੜੀ ਅਗਲੀ ਕਾਰਗੁਜ਼ਾਰੀ ਹੈਗੀ ਆ ਜਿਹੜੀ ਅੱਜ ਅਸੀਂ ਵਾਰ ਵਾਰ ਸਾਰੇ ਅਸੀਂ ਭੋਗਤੇ ਵੀ ਬੋਲੇ, ਸਾਰੇ ਸਾਡੇ ਬੁਲਾਰੇ ਵੀ ਬੋਲੇ ਨੇ ਵੀ ਜਿਹੜੀ ਅਗਲੀ ਕਾਰਗੁਜ਼ਾਰੀ ਇਹਨਾਂ ਦਾ ਮਾਸਟਰ ਮਾਈਂਡ, ਇਹਨਾਂ ਦਾ ਪਲਾਨ ਔਰ ਕੌਣ ਕੌਣ ਲੋਕ ਸ਼ਾਮਿਲ ਹਨ, ਜਿਹੜਾ ਸਾਡਾ ਮੇਨ ਗੱਲ ਹੈਗੀ ਆ, ਸਾਡੀ ਮੰਗ ਸਾਰੀ ਡਿਮਾਂਡ ਹੋ ਗਈ ਆ, ਹੁਣ ਤੱਕ ਦੀ ਕਾਰਗੁਜ਼ਾਰੀ ਠੀਕ ਆ, ਕੋਈ ਬੰਦੇ ਫੜ ਲੈਣ, ਮੇਨ ਬੰਦੇ ਫੜ ਲੈਣ, ਸਹੀ ਬੰਦੇ ਫੜ ਲੈਣੇ, ਉਹ ਸਾਰਾ ਸਾਹਮਣੇ ਆ ਗਿਆ, ਪਰ ਅਗਲੀ ਜਿਹੜੀ ਕਾਰਵਾਈ ਹੈਗੀ ਆ ਉਹ ਪ੍ਰਸ਼ਾਸਨ ਨੂੰ ਫਿਰ ਦੁਬਾਰਾ ਅਸੀਂ ਨਗਰ ਵੱਲੋਂ ਸਾਰੇ ਵੱਲੋਂ ਨਹੀਂ, ਸਾਰੇ ਲੋਕਾਂ ਵੱਲੋਂ, ਸਾਰੀ ਸੰਗਤ ਵੱਲੋਂ, ਸਿੱਖ ਸੰਗਤ ਵੱਲੋਂ ਕਹਿੰਦੇ ਹਾਂ ਕਿ ਸਾਨੂੰ ਜਿਹੜਾ ਮਾਸਟਰ ਮਾਈਂਡ ਆ, ਜੋ ਪਲਾਨ ਹੈਗਾ ਸਾਰਾ, ਉਹ ਸਾਡਾ ਸਾਹਮਣੇ ਆਉਣਾ ਚਾਹੀਦਾ। ਸਾਡੇ ਨਾਲ ਮਹੰਤ ਹਰਪ੍ਰੀਤ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਸ ਤਰੀਕੇ ਦੀ ਫਿਰ ਪ੍ਰੇਰਣਾ ਇਸ ਗੁਰਦੁਆਰਾ ਸਾਹਿਬ 'ਚੋਂ ਦਿੱਤੀ ਜਾਂਦੀ ਹੈ? ਕਿਉਂਕਿ ਜਿਹੜੀ ਆਪਾਂ ਕਹਿ ਦਈਏ ਗੁਰਦੁਆਰਾ ਸਾਹਿਬ 'ਚੋਂ ਪ੍ਰੇਰਣਾ ਮਿਲਦੀ ਹੈ ਇਹਨਾਂ ਬੱਚਿਆਂ ਨੂੰ, ਜਾਂ ਸਭ ਤੋਂ ਵੱਡਾ ਸਹਿਯੋਗ ਇਹਨਾਂ ਦੇ ਮਾਤਾ ਪਿਤਾ ਦਾ ਵੀ ਹੋ ਸਕਦਾ, ਕਿਵੇਂ ਦੇਖਦੇ ਹੋ ਜੋ ਇਹਨਾਂ ਬੱਚਿਆਂ ਨੇ ਪਹਿਲਕਦਮੀ ਕੀਤੀ ਹੈ? ਕਿਉਂਕਿ ਜਿਵੇਂ ਪਤਾ ਲੱਗਿਆ ਕਿ 2-4 ਲੋਕ ਤਾਂ ਉੱਥੋਂ ਦੀ ਲੰਘ ਵੀ ਗਏ ਹੈ, ਹਾਲਾਂਕਿ ਸਿਆਣੇ ਲੋਕ ਵੀ ਲੰਘੇ ਹੈ, ਪਰ ਇਹਨਾਂ ਬੱਚਿਆਂ ਦੇ ਮਨ ਦੇ
प्रेरणा किवें मिली। सो जे दिलप्रीत सिंह बच्चा है तो इत्थे जपजी साहब की रोल लाउंदा अपने डेरे दे विच, पहले तो ही सिख इतिहास नाल जुड़िया है, अगे भी गुरबाणी की संथ्या कर रहा है। सो ये जुड़े होण करके इन्होंने जो गुटका साहब की बेअबदी हुई सी उसनू चंगे कपड़े में सुकासन करके फिर प्रशासन के हवाले कर दिता। सो असी इन्हां बच्चों का सारे नगर वालों अज सन्मानित किया है। अज जिहड़े श्री अखंड पाठ साहिब प्रकाश करवाए सीगे पछतावा दिवस वजों, ये तुहानू करवाने पै गए अज तुहाडे गुरद्वारा साहिब दे विच। हाँ जी, ये फिर सारे नगर ने इकट्ठे होकर जो एडा घाण वापरिया है उसके संबंध में पछतावा वास्ते गुरु महाराज अगे अरदास बेनती की ਤਾਂ ਜੋ ਅੱਗੇ ਵੀ ਇਹ ਬੇਅਬਦੀਆਂ ਹੋ ਰਹੀਆਂ ਹਨ ਉਸ ਨੂੰ ਠੱਲ ਪਾਈ ਜਾ ਸਕੇ। ਤਾਂ ਹੋਰ ਵੀ ਪਿੰਡ ਵਾਸੀ ਸਾਡੇ ਨਾਲ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਕਿਉਂਕਿ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਹੈ, ਭਲਾ ਕੋਈ ਵੀ ਮੁੱਦਾ ਹੋਵੇ ਬੇਅਦਬੀ ਹੋਈ ਹੈ ਉਸ ਤੋਂ ਬਾਅਦ ਬਹੁਤ ਵੱਡਾ ਸਹਿਯੋਗ ਜਿਹੜਾ ਦੇਖਣ ਨੂੰ ਮਿਲਿਆ। ਦੇਖੋ, ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਸਾਰਿਆਂ ਦੇ ਹਿਰਦਿਆਂ ਨੂੰ ਠੇਸ ਪਹੁੰਚੀ ਆ। ਸਾਨੂੰ ਖਾਸ ਕਰਕੇ ਅਸੀਂ ਇਹ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਜਦੋਂ ਇਹ ਪਤਾ ਲੱਗਾ ਬੜਾ ਦੁੱਖ ਹੋਇਆ। ਅਤੇ ਜਿਹੜਾ ਪਰਚਾ ਹੋਇਆ ਇਹ ਨੌਜਵਾਨ ਅਤੇ ਮੇਰੇ ਵੱਲੋਂ ਕਰਵਾਇਆ ਗਿਆ ਪਰਚਾ, ਭਾਵੇਂ ਪ੍ਰਸ਼ਾਸਨ ਨੇ ਕੁਝ ਸਮੇਂ ਬਾਅਦ ਹੀ ਉਹ ਬੰਦੇ ਫੜ ਲਿਆ, ਪਰ ਅਜੇ ਬੜਾ ਕੁਝ ਬਾਕੀ ਆ। ਇੱਕ ਤਾਂ ਜਿਹੜੇ ਉਹਨਾਂ ਦੇ ਸਹਿਯੋਗੀ ਆ ਉਹ ਦੋ ਨੇਗੇ, ਉਹਦੇ ਉਹਨਾਂ ਨੂੰ ਕਿਸੇ ਨੇ ਸਹਿਯੋਗ ਵੀ ਕੀਤਾ ਉਹਨਾਂ ਨਾਲ, ਜਿਹਨੇ ਉਹਨਾਂ ਨੂੰ ਇਸ ਪਾਸੇ ਪ੍ਰੇਰਿਆ ਉਹ ਵੀ ਪਤਾ ਲੱਗਣਾ ਚਾਹੀਦਾ। ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਆ, ਇਹ ਗੁਟਕਾ ਸਾਹਿਬ ਦੇ ਜਿਹੜੇ ਅੰਕ ਆ ਉਹ 3 ਕਿਸੀ ਨਾਲ, ਬਾਕੀ ਉਹਦੇ ਅੰਕ ਕਾਫੀ ਸਾਰੇ ਗਏ ਵਾ ਜਿਹੜੇ ਅਸੀਂ ਸਾਰੇ ਪ੍ਰੋਸੈਸ ਨੂੰ ਨੋਟ ਕਰਾਏ ਆ। ਉਹ ਅਜੇ ਪਤਾ ਲੱਗਣਾ ਚਾਹੀਦਾ ਉਹ ਅੰਕ ਕਿੱਥੇ ਕਿੱਥੇ ਖਿਲਾਰੇ ਆ, ਜਾਂ ਉਹ ਆਪਦੇ ਕੋਲ ਰੱਖੇ ਕਿਤੇ ਹੋਰ ਬੇਅਦਬੀ ਕਰਨਗੇ। ਇਸ ਵਾਸਤੇ ਪੂਰੀ ਡੰਗਿਆਈ ਜਾ ਕੇ ਉਹ ਅੰਕ ਇੱਕ ਤਾਂ ਪ੍ਰਾਪਤ ਕਰਨੇ ਚਾਹੀਦੇ, ਬਰਾਮਦ ਕਰਨੇ ਚਾਹੀਦੇ ਆ, ਅਤੇ ਦੂਸਰਾ ਜਿਹੜੇ ਜਿੱਥੇ ਜਿੱਥੇ ਵੀ ਜਾ ਕੇ ਰੁਕੇ ਜਿੱਥੇ ਰੈਕੀ ਕੀਤੀ ਆ ਉਹ ਲੋਕ ਵਿੱਚ ਸ਼ਾਮਿਲ ਕਰਕੇ ਉਹਨਾਂ ਲੋਕਾਂ ਦਾ ਚਿਹਰਾ ਸਾਹਮਣੇ ਲਿਆਉਣਾ ਚਾਹੀਦਾ, ਤਾਂ ਕਿ ਅੱਗੋਂ ਤੋਂ ਵੀ ਸਾਨੂੰ ਪਤਾ ਲੱਗ ਸਕੇ ਵੀ ਇਹ ਮਾਸਟਰ ਮੈਂਡ ਅਤੇ ਇਹਨਾਂ ਦੇ ਸਹਿਯੋਗੀ ਕਿਹੜੇ ਲੋਕ ਆ, ਉਹਨਾਂ ਦਾ ਅਸੀਂ ਵੀ ਬਾਈਕਾਟ ਕਰ ਸਕੀਏ ਅਤੇ ਪ੍ਰਸ਼ਾਸਨ ਵੀ ਉਹਨਾਂ 'ਤੇ ਕਾਰਵਾਈ ਕਰੇ। ਤਾਂ ਇਸ ਬੱਚੇ ਦੇ ਜਿਹੜੇ ਮਾਮਾ ਜੀ ਹੈ ਉਹਨਾਂ ਦੇ ਨਾਲ ਇਹਨਾਂ ਦੀ ਗੱਲਬਾਤ ਹੁੰਦੀ ਹੈ ਪਹਿਲਾਂ, ਕਿਉਂਕਿ ਉਹ ਗ੍ਰੰਥੀ ਸਿੰਘ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਇਹਨਾਂ ਦੀ ਹੁੰਦੀ ਹੈ, ਕਿਉਂਕਿ ਕਈ ਵਾਰੀ ਬੱਚੇ ਨੂੰ ਹੁੰਦਾ ਕਿ ਹੋਰ ਕਿਸੇ ਦਾ ਨੰਬਰ ਨਹੀਂ ਹੁੰਦਾ ਗਾ, ਤਾਂ ਉਹਨਾਂ ਨੇ ਆਪਦੇ ਮਾਮਾ ਜੀ ਨੂੰ ਵੀ ਫੋਨ ਲਾਇਆ ਉਸ ਵਕਤ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹੈ। ਕਿੰਨਾ ਟਾਈਮ ਸੀ ਕਦੋਂ ਇਸ ਬੱਚੇ ਦਾ ਤੁਹਾਨੂੰ ਫੋਨ ਆਉਂਦਾ? ਇਹ ਤਾਂ 11-12 ਵਜੇ ਫੋਨ ਆਉਂਦਾ ਜੀ, ਅਤੇ ਪਹਿਲਾਂ ਤਾਂ ਇਹ ਘਰਾਂ 'ਚ ਕਹਿੰਦੇ ਕੁੰਦੇ ਰਹੇ ਵੀ ਭਾਈ ਸਾਡੇ ਨਾਲ ਤੁਰੋ, ਕੋਈ ਨਹੀਂ ਤੁਰਿਆ। ਜਦੋਂ ਨਹੀਂ ਤੁਰਿਆ ਫਿਰ ਇਹਨਾਂ ਨੇ ਫੋਨ ਲਿਆ ਵੀ ਆਹ ਗੱਲ ਬਣ ਗਈ ਆ, ਗਾਂ ਫਿਰ ਸੁਖਰਾਜ ਸਿੰਘ ਸਿਹੜਾ ਜਿਹੜਾ ਨਿਆਮੀ ਆ ਇਹਨਾਂ ਨੇ ਆਪਦੇ ਪਿੰਡ ਦੇ ਵਿੱਚ ਆਸ ਪਾਸ ਦੇ ਘਰਾਂ ਦੇ ਵਿੱਚ ਗੱਲਬਾਤ ਕੀਤੀ, ਨਹੀਂ ਕੁਤਰਿਆ ਨਾਲ? ਹਾਂਜੀ, ਆਸ ਪਾਸ ਗੱਲ ਕੀਤੀ ਸੀਗੀ ਅਤੇ ਕੋਈ ਨਹੀਂ ਤੁਰਿਆ, ਕਿਸੇ ਨੇ ਬਹੁਤਾ ਵੱਡਾ ਮੁੱਦਾ ਨਹੀਂ ਸਮਝਿਆ ਇਸ ਚੀਜ਼ ਨੂੰ, ਪਰ ਸਿੱਖ ਦੇ ਵਾਸਤੇ ਬਹੁਤ ਵੱਡਾ ਮੁੱਦਾ ਜੀ। ਜੋ ਤੁਸੀਂ ਆਸ ਪਾਸ ਦੇ ਘਰਾਂ ਦੇ ਵਿੱਚ ਗਏ ਆ ਜਿਵੇਂ ਇਹਨਾਂ ਨੇ ਦੱਸਿਆ, ਆਪਦੇ ਆਂਢ ਗੁਆਂਢ ਗਏ ਆ ਕਿ ਜਾਂ ਪਿੰਡ ਦੇ ਜਿਹੜੇ ਮੇਨ ਬੰਦੇ ਹੁੰਦੇ ਆ ਉਹਨਾਂ ਕੋਲ ਪਹੁੰਚੇ ਸੀ? ਹਾਂਜੀ, ਆਂਢ ਗੁਆਂਢ ਵੀ ਗਏ ਸੀ ਅਤੇ ਆ ਜਿਨ੍ਹਾਂ ਦੇ ਕਾਰਨ ਮੋਰੇ ਬੇਅਦਬੀ ਹੋਈ ਉਹਨਾਂ ਨੂੰ ਵੀ ਕਿਹਾ ਸੀ ਵੀ ਕੈਮਰੇ ਚੈੱਕ ਕਰਵਾਓ। ਉਹਨਾਂ ਨੇ ਕੋਈ ਬਹੁਤ ਕੀ ਜਵਾਬ ਕੀ ਮਿਲਿਆ ਉਹਨਾਂ ਦਾ? ਉਹ ਕਹਿੰਦੇ ਵੀ ਤੁਸੀਂ ਛੋਟੀ ਗੱਲ ਤੋਂ ਇਸ਼ੂ ਬਣਾ ਲਿਆ, ਐਡੀ ਗੱਲ ਨਹੀਂ ਗੀ। ਹਾਂਜੀ, ਦੇਖੋ ਤੁਸੀਂ ਇਹਨਾਂ ਬੱਚਿਆਂ ਦੀ ਸੋਚ ਤਾਂ ਉਹਨਾਂ ਲੋਕਾਂ ਦੀ ਸੋਚ ਜਿਨ੍ਹਾਂ ਕੋਲ ਇਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀਗਾ, ਇਹਨਾਂ ਬੱਚਿਆਂ ਨੇ ਸੋਚਿਆ ਕਿ ਇਹ ਬੇਅਦਬੀ ਹੈ, ਘਰੇ ਆਪਣੇ ਲਿਜਾ ਕੇ ਸੁੱਖ ਆਸਣ ਕਰਵਾਏ ਉਹਨਾਂ ਦੇ ਅੰਗਾਂ ਦੇ, ਅਤੇ ਦੂਜੇ ਪਾਸੇ ਜਿਨ੍ਹਾਂ ਲੋਕਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਹਿੰਦੇ ਕਿਉਂ ਇਸ ਦਾ ਛੋਟੇ ਨੂੰ ਤੁਸੀਂ ਇਸ਼ੂ ਬਣਾਉਣਿਆ? ਕਿਉਂਕਿ ਉਹਨਾਂ ਦਾ ਮਕਸਦ ਵੀ ਠੀਕ ਹੋ ਸਕਦਾ, ਪਰ ਕਿਤੇ ਨਾ ਕਿਤੇ ਜੇਕਰ ਇਸ ਇਸ਼ੂ ਨੂੰ ਆਪਾਂ ਜੇ ਉੱਥੇ ਹੀ ਰੋਕਦੇ ਹਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਸੀ ਉਹ ਬੇਅਦਬੀਆਂ, ਅੱਜ ਜੇ ਛੋਟੀ ਜਿਹੜਾ ਆਪਾਂ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਹੈ, ਕੱਲ੍ਹ ਨੂੰ ਉਹ ਜਿਹੜਾ ਪੱਗ ਨੂੰ ਜਿਵੇਂ ਕਹਿੰਦੇ ਆਪਾਂ ਜੇ ਕਿਸੇ ਦੇ ਗਰਮੇ ਨੂੰ ਹੱਥ ਪਾਇਆ ਕੱਲ੍ਹ ਨੂੰ ਅਗਲਾ ਪੱਗ ਨੂੰ ਪਾਊਗਾ, ਜੇਕਰ ਅੱਜ ਉਹਨਾਂ ਨੇ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਸੀ ਤਾਂ ਹੋ ਸਕਦਾ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਤੱਕ ਪਹੁੰਚ ਜਾਂਦੇ। ਸਹੀ ਕਹਿ ਰਿਹਾ ਮੈਂ ਪ੍ਰਧਾਨ ਜੀ ਇਹ ਗੱਲ? ਜੀ, ਕਿਉਂਕਿ ਅਸੀਂ ਕਿ ਗੱਲ ਛੋਟੀ ਨਾ ਕੋਈ, ਜੇ ਅਸੀਂ ਹਾਜ਼ਰ ਨਾਲ ਗੁਰੂ ਸਮਝਦੇ ਹਾਂ ਤਾਂ ਉਹ ਇੱਕ ਬਹੁਤ ਵੱਡਾ ਸਾਡੇ ਖਾਸ ਧਰਮ ਵਾਸਤੇ ਇੱਕ ਬਹੁਤ ਵੱਡਾ ਸਾਡਾ ਮਰਨ ਹੈ, ਜੇ ਇਸ ਤਰ੍ਹਾਂ ਗੱਲ ਹੁੰਦੀ ਜੇ ਅਸੀਂ ਤਾਂ ਚੁੱਪ ਕਰਦੇ ਹਾਂ। ਸੋ ਤਾਂ ਹੀ ਤਾਂ ਐਡਾ ਵੱਡਾ ਸਤਿਕਾਰ ਬੱਚਿਆਂ ਨੂੰ, ਇਸ ਉਮਰ ਦੇ ਵਿੱਚ ਇੰਨਾ ਪਿਆਰ ਸਤਿਕਾਰ ਆ, ਗੁਰਬਾਣੀ ਦੇ ਨਾਲ ਇੰਨਾ ਵੱਡਾ ਮੁੱਦਾ ਇਹਨਾਂ ਬੱਚਿਆਂ ਨੇ ਉਠਾਇਆ ਹੈਗਾ, ਬਹੁਤ ਵੱਡੀ ਇੱਕ ਉਦਾਹਰਨ ਬਣੇ ਹੈਗੇ ਆ, ਤਾਂ ਹੀ ਸਾਰਾ ਨਗਰ ਸਾਡਾ ਜਿਹੜਾ ਸਾਰਾ ਉਹਨਾਂ ਲੋਕਾਂ ਦਾ ਜਦੋਂ ਇਹਨਾਂ ਨੇ ਜ਼ਿਕਰ ਕੀਤਾ ਉਹਨਾਂ ਕੋਲ ਜਾ ਕੇ ਉਹਨਾਂ ਦਾ ਫਰਜ਼ ਇਹ ਬਣਦਾ ਸੀ ਬੇਟੇ ਹੁਣ ਤੁਸੀਂ ਪਾਸੇ ਹੋ ਜਾਓ, ਹੁਣ ਅਸੀਂ ਸਮਝਦੇ ਹਾਂ ਸਾਰਾ ਕੁਝ। ਦੇਖੋ ਪਤਾ ਨਹੀਂ ਉਹੀ ਤਾਂ ਹੀ ਕੀ ਹੈਗਾ ਵੀ ਜਾਗਰਤਾ ਵੀ ਹੈ, ਪਤਾ ਨਹੀਂ ਕਿਸ ਤਰ੍ਹਾਂ ਕਿਸ ਸੋਚ ਦੇ ਨਾਲ ਕੀ ਆ ਵੀ ਅਸੀਂ ਹਰ ਰੋਜ਼ ਕੋਈ ਵੀ ਸਾਡੇ ਕੋਲ ਮਾੜੀ ਚੰਗੀ ਘਟਨਾ ਹੁੰਦੀ, ਅਸੀਂ ਕੋਈ ਖੁਸ਼ੀ ਕਮੀ ਕਰਨੀ ਹੁੰਦੀ ਅਰਦਾਸ ਅਸੀਂ ਗੁਰੂ ਸਾਹਿਬ ਅੱਗੇ ਕਰਦੇ ਹੈਗੇ, ਤਾਂ ਅਸੀਂ ਉਸ ਗੱਲ ਨੂੰ ਲਈਏ ਵੀ ਅਸੀਂ ਤਾਂ ਉਹ
ਘੱਟ ਆਸਰਾ ਇਹਨਾਂ ਦਾ ਲੈਂਦੇ ਜਦੋਂ ਇਹ ਗੱਲ ਹੁੰਦੀ ਹੈ ਤਾਂ ਸਾਰਿਆਂ ਨੂੰ ਸਾਨੂੰ ਸੀਰੀਅਸ ਹੋ ਜਾਣਾ ਚਾਹੀਦਾ ਹੈਗਾ ਸੋ ਅੱਗੇ ਤੋਂ ਸਾਰੇ ਜਿਹੜੀ ਮੈਂ ਬੇਨਤੀ ਕਰੂੰਗਾ ਟੋਟਲੀ ਇਕੱਲਾ ਨਗਰ ਗੋਲੇਵਾਲਾ ਨਹੀਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰੂੰਗਾ ਇਹੋ ਜਿਹੀ ਘਟਨਾ 'ਚ ਬੇਨਤੀ ਵੀ ਕੀਤੀ ਵੀ ਕਦੇ ਵੀ ਹੁੰਦੀ ਹੈ ਤਾਂ ਉਹਨੂੰ ਇੱਕ ਛੋਟੀ ਗੱਲ ਨਾਲ ਲੈ ਕੇ ਅਸੀਂ ਬਹੁਤ ਵੱਡਾ ਉਸ ਨੂੰ ਗੱਲ ਲੈ ਕੇ ਅਸੀਂ ਸੀਰੀਅਸ ਤੌਰ 'ਤੇ ਅਸੀਂ ਉਹ ਜਿਹੜਾ ਇਕੱਠੇ ਹੋ ਕੇ ਜਿਹੜਾ ਸਾਰਾ ਇਹਦਾ ਦੁਆਰਾ ਫਿਰ ਅਸੀਂ ਉਹਨਾਂ ਨੂੰ ਚੋਰਾਂ ਤੱਕ ਉਹਨਾਂ ਲੋਕਾਂ ਤੱਕ ਉਹਨਾਂ ਮਾੜੇ ਲੋਕਾਂ ਤੱਕ ਪਹੁੰਚ ਕੇ ਜੋ ਮਾੜੇ ਕਾਰੇ ਕਰਦੇ ਹਨ ਪ੍ਰਧਾਨ ਜੀ ਅੱਜ ਜਿਹੜਾ ਨਾ ਬੱਚਿਆਂ ਨੂੰ ਤੁਸੀਂ ਸਨਮਾਨ ਪੱਤਰ ਜਿਹੜਾ ਦਿੱਤਾ ਇਹ ਨਾਲ ਇਹਨਾਂ ਨੂੰ ਕੋਈ ਮੇਰੇ ਖਿਆਲ ਵਿੱਚ ਕੋਈ ਨਕਦੀ ਵੀ ਦਿੱਤੀ ਹੈ ਹਾਂ 5,500 ਰੁਪਇਆ ਇਸ ਮੁੰਡੇ ਨੂੰ ਅਸੀਂ ਰਾਸ਼ੀ ਦਿੱਤੀ ਹੈ 1,100 ਰੁਪਇਆ ਇਸ ਮੁੰਡੇ ਨੂੰ ਰਾਸ਼ੀ ਦਿੱਤੀ ਹੈ ਨਾਲ ਸਿਰੋਪਾਓ ਦਿੱਤੇ ਹੈਗੇ ਨੇ ਗੱਲ ਰਾਸ਼ੀ ਦੀ ਨਹੀਂ ਹੁੰਦੀ ਗੱਲ ਸਨਮਾਨ ਦੀ ਹੁੰਦੀ ਗੱਲ ਤਾਂ ਇੱਕ ਬੜੀ ਵੱਡੀ ਗੱਲ ਲੋਕਾਂ 'ਚ ਜਾਂਦਾ ਹੈਗਾ ਵੀ ਇਹਨਾਂ ਲੋਕਾਂ ਨੂੰ ਇਸ ਦੋ ਬੱਚਿਆਂ ਨੂੰ ਇਹਨਾਂ ਨੂੰ ਲੋਕਾਂ ਨੂੰ ਵੱਡੀ ਆਬਾਦੀ ਵਾਲੇ ਇੱਕ ਨਗਰ ਨੇ ਸਾਰੇ ਨੇ 4 ਪੰਚਾਇਤਾਂ 4 ਸੰਸਥਾਵਾਂ ਧਾਰਮਿਕ ਸਾਰਿਆਂ ਨੇ ਅਸੀਂ ਚੁਣਿਆ ਹੈਗਾ ਇਹਨਾਂ ਬੱਚਿਆਂ ਨੂੰ ਕਿ ਸਾਡਾ ਇੱਕ ਟਾਰਗੇਟ ਇੱਕ ਟਾਰਗੇਟ ਬਹੁਤ ਵੱਡਾ ਬਣੇ ਨੇ ਲੋਕ ਇੱਕ ਬਹੁਤ ਵੱਡਾ ਦਿੱਖ ਬਣੇ ਨੇ ਸਾਡੇ ਪਿੰਡ ਦੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਬੇਅਦਬੀ ਦੀ ਕਿਤੇ ਗੱਲ ਹੁੰਦੀ ਹੈ ਤਾਂ ਗੋਲਿਆਂ ਦਾ ਹੁੰਦਾ ਵੀ ਗੋਲਿਆਂ ਦੇ ਵਿੱਚ ਜੋ 2-9 ਛੋਟੇ ਬੱਚਿਆਂ ਨੇ ਜਿਹੜਾ ਹੈਗਾ ਇਹ ਬਹੁਤ ਵੱਡਾ ਜਿਹੜਾ ਬਹਾਦਰੀ ਕਰਕੇ ਜਿਹੜਾ ਹੈਗਾ ਗੁਰੂ ਸਾਹਿਬ ਨੂੰ ਸਾਂਭਿਆ ਪ੍ਰਧਾਨ ਜੀ ਉਸ ਤੋਂ ਬਾਅਦ ਇੱਕ ਤੁਸੀਂ ਅਪੀਲ ਤੁਸੀਂ ਇੱਕ ਅਪੀਲ ਵੀ ਕੀਤੀ ਹੈ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਕਿ ਇਹਨਾਂ ਬੱਚਿਆਂ ਦੀ ਜਿਹੜੀ ਪੜ੍ਹਾਈ ਫਰੀ ਕੀਤੀ ਜਾਵੇ ਇਹਨਾਂ ਦੇ ਸਿਰ 'ਤੇ ਹੱਥ ਰੱਖਿਆ ਜਾਵੇ ਇੱਥੇ ਅੰਤਰੰਗ ਕਮੇਟੀ ਦੇ ਮੈਂਬਰ ਮੰਡ ਵੀ ਪਹੁੰਚੀ ਹੈ ਉਹਨਾਂ ਨੇ ਬੇਨਤੀ ਕਿਸ ਤਰੀਕੇ ਦੇ ਨਾਲ ਕਬੂਲ ਕੀਤੀ ਹੈ ਤੁਸੀਂ ਜਿਹੜੀ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਹਨਾਂ ਬੱਚਿਆਂ 'ਤੇ ਹੱਥ ਰੱਖਿਆ ਜਾਵੇ ਅਸੀਂ ਕੱਲ੍ਹ ਵੀ ਬੀਬੀ ਗੁਰਿੰਦਰ ਕੌਰ ਭੋਲੂਵਾਲਾ ਜੋ ਸ਼੍ਰੋਮਣੀ ਕਮੇਟੀ ਮੈਂਬਰ ਨੇ ਉਹਨਾਂ ਨੂੰ ਘਰ ਜਾ ਕੇ ਬੇਨਤੀ ਕਰਕੇ ਇਸ ਗੱਲ ਦੀ ਕਿ ਤੁਸੀਂ ਜਿਹੜਾ ਤੁਹਾਡੇ ਸ਼੍ਰੋਮਣੀ ਕਮੇਟੀ ਕੋਲ ਬਹੁਤ ਵੱਡੇ ਬਜਟ ਹੁੰਦੇ ਬਹੁਤ ਵੱਡੇ ਇਹਨਾਂ ਦੇ ਕਾਲਜ ਹੈਗੇ ਬਹੁਤ ਵੱਡੀਆਂ ਇਹਨਾਂ ਕੋਲ ਸਰਵਿਸਾਂ ਹੈਗੀਆਂ ਨੇ ਇਹਨਾਂ ਬੱਚਿਆਂ ਨੂੰ ਜਿਹੜੇ ਹੈਗੇ ਇਹਨਾਂ ਨੂੰ ਫ੍ਰੀ ਇਹਨਾਂ ਦੀ ਪੜ੍ਹਾਈ ਕੀਤੀ ਜਾਵੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਕੋਰਸ ਕਰਾ ਕੇ ਜਾਏ ਇਹਨਾਂ ਜੇ ਕਥਾ ਵਾਚਕ ਜਾਂ ਹੋਰ ਕੁਝ ਬਣਨਾ ਚਾਹੁਣ ਬੱਚੇ ਜਾਂ ਹੋਰ ਕੋਈ IPS ਦੇ ਇਹਨਾਂ ਦੇ ਕੋਲ ਕੋਰਸ ਹੁੰਦੇ ਨੇ ਜੇ ਇਹਨਾਂ ਦੇ ਕੋਲ ਟੈਲੈਂਟ ਹੋਵੇ ਤਾਂ ਇਹਨਾਂ ਨੂੰ ਉਹ ਪੜ੍ਹਾਈ ਦੇ ਕੇ ਇਹਨਾਂ ਬੱਚਿਆਂ ਦਾ ਜਿਹੜਾ ਭਵਿੱਖ ਹੈਗਾ ਜਿਹੜੇ ਇਹਨਾਂ ਨੇ ਆਪਦੇ ਧਰਮ ਵਾਸਤੇ ਗੁਰੂ ਗ੍ਰੰਥ ਸਾਹਿਬ ਬਾਰੇ ਇੰਨੀ ਵੱਡੀ ਕੁਰਬਾਨੀ ਕੀਤੀ ਇਹਨੇ ਵੱਡੀ ਸੋਚਿਆ ਹੈਗਾ ਤੇ ਇਹਨਾਂ ਦਾ ਆਉਣ ਵਾਲਾ ਭਵਿੱਖ ਜਿਹੜਾ ਹੈਗਾ ਸਾਡਾ ਸਾਰਿਆਂ ਦਾ ਸ਼੍ਰੋਮਣੀ ਕਮੇਟੀ ਬਿਲਕੁਲ ਜਿਵੇਂ ਤੁਸੀਂ ਕਿਹਾ ਕਿਉਂਕਿ ਅੱਜ ਇਹਨਾਂ ਦੇ ਪਿੱਛੇ ਤੁਸੀਂ ਨਾ ਖੜੋਗੇ ਪਿੰਡ ਵਾਲੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਹਨਾਂ ਦੇ ਪਿੱਛੇ ਨਾ ਖੜੋਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜੇ ਬੱਚੇ ਆ ਉਹ ਪਿੱਛੇ ਹਟਣਗੇ ਇਹੋ ਜਿਹੇ ਕੰਮਾਂ ਤੋਂ ਕਿ ਆਪਣੇ ਕਿਹੜਾ ਕਿਸੇ ਨੇ ਨਾਲ ਖੜਨਾ ਜਾਂ ਕੁਝ ਵੀ ਹੈ ਪਰ ਇਸ ਚੀਜ਼ ਦੇ ਨਾਲ ਹੌਸਲਾ ਬਹੁਤ ਮਿਲੂਗਾ ਨਹੀਂ ਅਸੀਂ ਪਿੱਛੇ ਕਿਉਂ ਹਟਾਂਗੇ ਸਾਡਾ ਤਾਂ ਸਾਡੇ ਸਾਰੇ ਨਗਰ ਦਾ ਟਾਰਗੇਟ ਬਣ ਗਏ ਨੇ ਅਸੀਂ ਕਿਉਂ ਹਟਾਂਗੇ ਅਸੀਂ ਤਾਂ ਇਸੇ ਕਰਕੇ ਸ਼ੁਰੂਆਤ ਪਿੰਡ ਤੋਂ ਕੀਤੀ ਹੈ ਸਨਮਾਨ ਕਰਕੇ ਔਰ ਜਿੱਥੋਂ ਤੱਕ ਸਾਡਾ ਨਗਰ ਦਾ ਜਿੱਥੋਂ ਤੱਕ ਸਾਨੂੰ ਪੰਚਾਇਤਾਂ ਨੂੰ ਲੈ ਕੇ ਦੇਣਾ ਨਗਰ ਤੋਂ ਲੈ ਕੇ ਦੇਣ ਦੀ ਗੱਲ ਪਈ ਅਸੀਂ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਜਾ ਕੇ ਬੇਨਤੀ ਕਰਾਂਗੇ ਔਰ ਭਵਿੱਖ ਬਾਰੇ ਜ਼ਰੂਰ ਸੋਚਾਂਗੇ ਇਹਨਾਂ ਦੇ ਬੱਚਿਆਂ ਦੇ ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ ਇਹੀ ਮੈਂ ਕਹਿਣਾ ਚਾਹੁੰਦਾ ਸੀ ਵੀ ਅਸੀਂ ਸ਼੍ਰੋਮਣੀ ਕਮੇਟੀ ਨੂੰ ਇਹੋ ਹੀ ਬੇਨਤੀ ਕਰਦੇ ਹਾਂ ਸਾਰੇ ਨਗਰ ਵੰਨਿਓ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਈ ਫਰੀ ਕੀਤੀ ਜਾਵੇ ਅਤੇ ਇਹਨਾਂ ਨੂੰ ਜਦੋਂ ਪੜ੍ਹ ਲਿਖ ਜਾਣੇ ਇਹਨਾਂ ਨੂੰ ਕੋਈ ਵਧੀਆ ਨੌਕਰੀ ਦਿੱਤੀ ਜਾਵੇ ਤਾਂ ਕਿ ਇਹਨਾਂ ਦਾ ਭਵਿੱਖ ਸਹੀ ਹੋ ਜਾਵੇ ਇਹਨਾਂ ਨੂੰ ਵੇਖ ਕੇ ਲੋਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਆਪਦੇ ਅਧੀਨ ਹੀ ਕਿਤੇ ਨੌਕਰੀ ਇਹਨਾਂ ਨੂੰ ਦੇ ਦੇ ਹਾਂਜੀ ਅਤੇ ਇਹਨਾਂ ਦਾ ਜਿਹੜਾ ਭਵਿੱਖ ਸਹੀ ਹੋਵੇ ਇਹਨਾਂ ਦਾ ਭਵਿੱਖ ਸਹੀ ਹੋਊ ਤਾਂ ਹੀ ਇਹ ਸਿੱਖੀ ਨਾਲ ਜੁੜਨਗੇ ਸਿੱਖੀ ਨਾਲ ਉਹ ਟੋਟੀ ਤਾਂ ਰਹੇ ਲੋਕ ਕਿ ਜਿਹੜੇ ਸਾਡੇ ਪ੍ਰਬੰਧਕ ਹੈ ਅੰਮ੍ਰਿਤਸਰ ਸਮੋਨੀਕੇਟੀ ਕਹਿ ਲਓ ਜਾਂ ਹੋਰ ਕਹਿ ਲਓ ਆਪਣੇ ਗੁਰਦੁਆਰਿਆਂ 'ਚ ਪ੍ਰਬੰਧਕ ਕਹਿ ਲਓ ਡੇਰਿਆਂ 'ਚ ਕਹਿ ਲਓ ਕੋਈ ਵੀ ਪ੍ਰਬੰਧਕ ਹੈ ਉਹਨਾਂ ਨੂੰ ਚੰਗੀ ਤਰੀਕੇ ਨਾਲ ਉਹਨਾਂ ਨਾਲ ਵਰਤਾਓ ਨਹੀਂ ਕੀਤਾ ਜਾਂਦਾ ਨਾ ਤਾਂ ਉਹਨਾਂ ਨੂੰ ਕੋਈ ਤਨਖਾਹ ਹੀ ਪੂਰੀ ਦਿੱਤੀ ਜਾਂਦੀ ਹੈ ਨਾ ਉਹਨਾਂ ਦੇ ਕੋਈ ਬੱਚਿਆਂ ਵਾਸਤੇ ਸਹੂਲਤ ਕੀਤੀ ਜਾਂਦੀ ਹੈ ਨਾ ਉਹਨਾਂ ਦੇ ਪਰਿਵਾਰ ਵਾਸਤੇ ਸੋਚਿਆ ਜਾਂਦਾ ਇਸ ਕਰਕੇ ਜਿਹੜੇ ਬੰਦੇ ਸਾਡੇ ਇੱਥੇ ਮੁੰਡੇ ਪਾਠੀ ਆ ਨਾ ਸਾਡੇ ਘੱਟੋ ਘੱਟ 15-20 ਮੁੰਡੇ ਪਾਠੀ ਬਣਦੇ ਸੀਗੇ ਜੀ ਹਾਲਾਂਕਿ ਉਹ ਸਾਰੇ ਵਿੱਚ ਛੱਡ ਕੇ ਇੱਥੋਂ ਚਲੇ ਗਏ ਆ ਉਹ ਪਾਠੀ ਬਣ ਤੋਂ ਇਨਕਾਰ ਕਰ ਗਏ ਇੱਕ ਮੁੰਡਾ ਜਗਜੀਤ ਸਿੰਘ ਆ ਸਾਡੇ ਮਲੂਕਾ ਪੱਤੀ ਕੋਠਿਆਂ ਦਾ ਉਹਨੂੰ ਅਸੀਂ ਨਿੱਕੂ ਵੀ ਕਹਿ ਦਿੰਦੇ ਹਾਂ ਸਿਰਫ ਉਹ ਇਸ ਵੇਲੇ ਉਹ ਇੱਥੇ ਜਿਹੜਾ ਕਿ ਗ੍ਰੰਥੀ ਬਣਿਆ ਅਤੇ ਇੱਕ ਮੁੰਡਾ ਹੈਗਾ ਨਿਰਮਲ ਸਿੰਘ ਨਹੀਂ ਯਾਰ ਨਿਰਮਲ ਨਹੀਂ ਉਹ ਮੁੰਡਾ ਜਿਹੜਾ ਇੱਥੇ ਆਪਣਾ ਪਾਠੀ ਕੋਮਲ ਸਿੰਘ ਉਹ ਦੋ ਮੁੰਡੇ ਸਾਡੇ 15 ਮੁੰਡਿਆਂ ਦੇ ਵਿੱਚੋਂ ਦੋ ਮੁੰਡੇ ਕਾਮਯਾਬ ਹੋਏ ਆ ਇਹ ਗੱਲ ਦਾ ਮੈਨੂੰ ਤਾਂ ਪਤਾ ਤਾਂ ਕਿ ਸਾਡੀ ਕਮੇਟੀ ਬਣੀ ਸੀ ਇੱਥੇ ਕਮੇਟੀ ਨੇ ਸਾਰਾ ਪ੍ਰਬੰਧ ਸੰਭਾਲਿਆ ਸੀਗਾ ਇਸ ਕਰਕੇ ਸਾਨੂੰ ਪਤਾ ਸੀ ਬੱਚੇ ਇੱਥੇ ਆਉਂਦੇ ਆ ਪਰ ਕਾਰਨ ਕੀ ਆ ਟੁੱਟ ਕੇ ਜਾਂਦੇ ਆ 2 ਮਹੀਨੇ 4 ਮਹੀਨੇ 6 ਮਹੀਨੇ ਲਾ ਕੇ ਉਹ ਪਿੱਛੇ ਹਟ ਜਾਂਦੇ ਆ ਅੰਤਰੰਗ ਕਮੇਟੀ ਦੇ ਮੈਂਬਰ ਇੱਥੇ ਪਹੁੰਚੇ ਐਸ ਜੀ ਪੀ ਸਿੰਘ ਮੰਡ ਉਹ ਤੁਹਾਨੂੰ ਫਿਰ ਤੁਸੀਂ ਆਪਦੀ ਅਪੀਲ ਰੱਖਤੀ ਉਹਨਾਂ ਦੇ ਮੂਹਰੇ ਬੇਨਤੀ ਕਰਤੀ ਹੈ ਉਹ ਕੀ ਭਰੋਸਾ ਦਵਾ ਕੇ ਗਏ ਉਹਨਾਂ ਨੇ ਭਰੋਸਾ ਦਵਾਇਆ ਤਾਂ ਹੈ ਵੀ ਅਸੀਂ ਇਹ ਜਿਹੜਾ ਕਿ ਇਹ ਬੱਚਿਆਂ ਨੂੰ ਚੰਗੀ ਤਰ੍ਹਾਂ ਨੌਕਰੀ ਵੀ ਦੇਵਾਂਗੇ ਪੜ੍ਹਾਈ ਵੀ ਕਰਾਂਗੇ ਪਰ ਜਿੰਨਾ ਚਿਰ ਮੈਂ ਤਾਂ ਇਹੀ ਕਹੂੰਗਾ ਜਿੰਨਾ ਚਿਰ ਨਗਰ ਇਹਨਾਂ ਦੀ ਪੂਰੀ ਬਾਹ ਨਹੀਂ ਫੜਦਾ ਬੱਚਿਆਂ ਦੀ ਉਹਨਾਂ ਚਿਰ SPC ਵਾਲੇ ਸਾਰੇ ਕੋਈ ਕੁਛ ਨਹੀਂ ਕਰ ਸਕਦੇ ਸਾਡੀ ਬਾਹ ਨਗਰ ਨੇ ਤਾਂ ਬਹੁਤ ਵੱਡੀ ਬਾਹ ਫੜ ਲਈ ਹੈ ਸਿਰ 'ਤੇ ਹੱਥ ਰੱਖ ਲਿਆ ਜੇ ਬਾਹ ਨਗਰ ਨੇ ਫੜੀ ਆ ਤਾਂ ਫਿਰ ਇਹਨਾਂ ਦੀ ਬੱਚਿਆਂ ਦੀ ਬਾਹ ਵੀ ਫੜੀ ਜਾਊਗੀ ਅੱਗੇ ਵਾਸਤੇ ਵੀ ਇਹ ਨਹੀਂ
बेअदबी की है और जिन्होंने उन्होंने नाल आन जाना है। हाँ सारे पे गल अज भी और पहला भी काफ़ी चली इस गलते तो इस गलते सारा वो मैं स्टेज पर गल भी हुई थी यही कह भी सारा नगर कुरी बैठ के सारा एक विचार बना के सारिया पंचायतों ना सारी विचार बना के ठीक है। जब कोई बंदा माड़ा काम करता या माड़े बंद का कोई साथ दिता है जहाँ वो नगर वास्ते बहुत माड़ी गल हों सारे नगर वास्ते ही तो सारे पिंड विचार यही जी बना लेनी चाहिए सारा विचार बना के एक मन होकर हाँ ठीक है क्योंकि कल कोई गलत गल होर कोई बंदा किस तरह का गलत स्टैप सोचो ना सोचे और गलत गल कोई बंदा ना करे क्योंकि किसी के धर्म के खिलाफ गल नहीं होंगी क्योंकि जे कोई धर्म वाला बंदा दूसरे धर्म के खिलाफ कोई प्लाना बनाउंदा जो गलत काम करता तो बहुत माड़ी गल है। जो आरोपी से उन्होंने तुहाडे पिंड दे विच किसी घर दे नाल आउण जाण सीगा देखो उस दिन कोई प्रोग्राम से पिंड दे विच कोई प्रोग्राम चल रहा सीगा जिस तों जल्द पता लगा सी कोई पिंड दे विच इन्हां दा कोई प्रोग्राम इस मत दा चल रहा सीगा तो इसने तो मतलब यही गल इस गल नाल जुड़ी है भी लोग जिहड़े ओह माड़े लोग जां इन्हां ने घटना की है जिन्हां लोगों ने लोग उत्थों आए ने चल के ठीक है फुटेज भी एक लोगों दे जो प्रशासन फुटेज के भी एक गल का पता लगा है पर प्रशासन असं ता ही तो कहने प्रशासन सारी गल के तहत तक क्यों नहीं पहुँचता क्यों नहीं दसता भी कौन कौन शमूलियत है की प्लान है कितने तो किमें प्लान होया जिन्होंने अज एक आवाज़ उठाई है बेनती की है एस जी पी सी के शेर सिंह बांड है इतने पहुंची है वो एग्जैक्टिव कमेटी के मैंबर है उन्होंने कोल गल रखी है पिंड वासियों कोल मोहतवरों कोल गल रखी है कि उन्होंने लोगों का बाइकाट कराया जाए इन्होंने गलबात कर दी है कि अज सारी तुम विचार चर्चा की है। असी सर जी विचार चर्चा ये की जिन्हों के घरों गड्डी चली आ सारे जुड़िया सारे पिंड नहीं पता कोई उस मुद्दे पर बोलिया नहीं गा जिहड़े मुद्दे अपन बोलना चाहिए सीगा भी सानू वो इंसाफ चाहिए सानू मोड़ चाहिए मोड़ तो बंदे फड़े जाने उन्होंने बाइकाट किया पिंड चो की फिर तुसी जो गलबात की है जिहड़े अंतरिंग कमेटी के मैंबर पहुंचे से शेर सिंह मांड उन्होंने भी गलबात की है उन्होंने की भरोसा दिता है उन्होंने सानू यह भरोसा दिता भी असीं जाके कमेटी गल करांगे तो थोड़ी जो गल की गांह पहुंचाई जाऊगी पिंड वासी साथ देणगे सारे पिंड वासी साथ देणगे जी सारे पिंड का सहयोग होगा नाल बाबा जी सही मानते हो तुसी इन्हां दी जिहड़ा इन्होंने विचार चर्चा की। देखो जी गुरबाणी के मुतलक ये चीज़ सोची जाए कला बाइकाट नहीं तो गुरबाणी का तो फरमान यह भी गुर की निंदा सुनया ना कान भेट करो तो संकर पाण भी दोषी का काम नबेड़ दो ये फिर बहुत छोटा मसला भी बाइकाट की गल खड़ी आ नहीं तो सिखी का सिद्धांत बहुत व्डा नगर न रल के उन्हों का बाइकाट करना चाहिए तो जिहड़ी उत्थे चर्च बन रही आ उहदे ते पाबंदी लगनी चाहिए क्योंकि चर्च नहीं गी एक वडेरे वा डेरा बना के तो यहोजियां हरकतां करन वास्ते ये एजेंसी खोली जा रही है जिथे कितें डेरा बनाता जिथे कितें चर्च बनाती लई दो मरले जगह चर्च बनाती लई दो मरले जगह मंदिर बनाता ये सब एजेंसियां कर रही एजेंसियां दे एक डेरे बन रहे हैं। बहुत बहुत धन्यवाद। तो ये गोलेवाले के पिंड वासी सी अज श्री अखंड पाठ साहब प्रकाश करवाए थे उन्होंने भोग पाए गए है पश्चाताप वजो अज जो दिवस इन्होंने वालों मनाया गया जी पिछले दिन जी गुरका साहब की बेअदबी हुई थी आ दो बच्चे है ये दो हीरे है कौम के जिन्हों ने वो बेअदबी होंगी है सब तो पहला ये उत्थे पहुँचे है इस बच्चे ने आके वो जोड़े अंग है उस बारे जो पता लगता इन्हों के नाल गलबात की जाती है ये उत्थे पहुँचती है तो बहुत वड्डी गल है जिहड़ा इन्हां बच्चों के मन में आई कि असी साडे जो गुरु की साडे गुरु के अंगां की साडी गुरबाणी के अंगां की जो बेअदबी हुंदी है तो उन्होंने असं किवें सामभ के तो इन्होंने सामभ के आपो अपने घर इस बच्चे ने आपके घर उन्हों का सुख आसन करवाया बड़ी जी पूरी मर्यादा जी आप गुरबाणी की रखते हैं श्री गुरु ग्रंथ साहिब की गुटका साहिब की उस तरीके दे नाल जिहड़ा इन्हें इस बच्चे ने जिहड़ा उसनू पूरी मर्यादा के नाल जिहड़े उन्हां अंगां नू सांभिया तो अज इस पिंड का बहुत वड्डा सहयोग बहुत वड्डा हाथ इन्हां बच्चों के सिर के उत्ते रखा है क्योंकि इन्हां बच्चों ने कौम की बड़ी वड्डी गल की है बड़ी वड्डी जिहड़ी सोच इन्हां बच्चों की है तां जो आने वाले समय के अजिहे बच्चे घर घर पैदा होण तां जो आने वाले समय के किते भी कोई ना कोई जिहड़ी कुरैती हुंदी है कुरैत हुंदी है उसनू रोकिया जाए तो नाल ही श्रोमणी गुरद्वारा प्रबंधक कमेटी नू भी अपील की है कि इन्हां दोनों बच्चों की जिहड़ी पढ़ाई फ्री की जाए और जदों इन्हां दी पढ़ाई पूरी होंदी है तो इन्हों नौकरी भी जी उत्थे दिती जाए ता जो आने वाले समय के अजिहे बच्चे आ जिहड़े होर हौसला उन्होंने भरे तो अगे हो के जिहड़ा ये चंगे काम करन तो नाल ही दूजे पासे एक गल होर है पिंड वासियों के जिहड़े नौजवान आ जां होर पिंड वासी उन्होंने ये मंग उठाई है कि जिहड़े आरोपी है जिन्हां दा घरां दे विच उन्हां दा आउण जाण सी जां उन्हां दे नाल
बिल्कुल बाइकाट किया जाए जां कोई इत्थे कोई डेरा बना रहे हैं वो नहीं बनाना चाहिए उसका बाइकाट किया जाए तो उस पर भी जरा काफ़ी जी विचार चर्चा हुई है तो आने वाले समय के पिंड वासी जोड़े इकट्ठे हो गए तो इस विषय पर भी सोचेंगे तो हम देखते हैं आने वाले समय के श्रोमणी गुरद्वारा प्रबंधक कमेटी किन्ना को इन बच्चों के सिर पर हथ रखती है किन्ना को इन्हों हौसला मिलता पिंड वासियों का किन्ना हौसला मिलता है तो जो छोटे छोटे बच्चे भी जोड़े अगे हो के जरा अपनी श्री गुरु ग्रंथ साहिब की मर्यादा पूरी तरीके जरा वो बनाई रखन। गुरजीत सिंह रमाणा D5 चैनल पंजाबी पिंड गोलियाला जिला फरीदकोट। निडर हाँ, निरपक्ष रहां, आजाद हाँ, सच कहां, गल करांगे सियासी हवा दी, होणगे हुकमरानां नूं सिद्धे सवाल, सब तो पहला पहुंचावांगे तुहाडे तक सिर्फ सच्ची खबर, दसांगे कौन कर रहा है थोड़े ते सबर, विदेशां च बैठे पंजाबियां दे हक दी करांगे गल, कैनेडा दी हर सियासी खबर लेके आवांगे तुहाडे वल, उभरांगे पंजाब दी आवाज बन, होणगे हर पहलू ते रोज चर्चे, खोलांगे अंदरूनी राज, बनांगे बुलंद आवाज, खेड सिक्ख्या सेहत खेती दी बात पावांगे, हर पिंड हर शहर जावांगे, मनोरंजन नाल जुड़े कलाकारां नाल करवावांगे मुलाकात, संघर्षां वाली जिंदगी ते मारांगे चाल, की ने साडे कानून फर्ज ते अधिकार, की करदी है साडी सरकार, की है तुहाडी मुश्किल दा हल, D5 चैनल पंजाबी दी कचहरी च होवेगी सिर्फ लोकां दी गल, धर्म धरोहर सेहत और संस्कृति की होगी बात, अब D5 चैनल हिंदी भी होगा सर, D5 चैनल पंजाबी, अपनी धरती अपने लोग। सत श्री अकाल जी, मैं हाँ कुलराज रंधावा ते तुसी वेख रहे हो D5 चैनल पंजाबी जिहड़ा लॉन्च हो चुका है हुण कैनेडा विच।